संदीप हां जी रोटी ला दे यार फिर मैं पग बन के जाना फिर तो दो मिनट वेट कर लो पता ना काम करनी है जेनी से तेरे अपनी बहन नु उठा ला हो कल ही सुती है अजे तक ते यार तन्नू पता भी है 102 बुखार है ओनु अगे तेरे ना काम कराउंदी है उठ के सुती दिन रहंदी बेचारी तो बुखार हो गया तो फिर की दो रोटियां लानी उठ के ना कभारया काम करना किदे कर नहीं सकदी यार तन्नू ते बस बुला लो ना ते अगो लड़ाई शुरू हो जांदी है तू ते मन्नू कहना आंदा अपनी बहन नु ते कदी कुछ कहना नहीं है ना दिनी रोटी वेट करो काम मैं बाहरों खा लेना फिर नहीं बनानी ते ठीक है डाडी मर्जी बाहरों खानी ते खा लो नहीं तो वेट करो 10 मिनट ला दे फिर आज मैं पग बनने नजर ला दे फटाफट जे मेरा काम हो जाऊगा ना बना दिनी रोटी काम करने लिए तो इन्हें मैं ली हाँ वो मोटी जी का पता नहीं करो आ होना करो जाऊगी उन्होंने तो कहना ही नहीं ना कोई काम करने लिए इन्नी मोटी हो जाती खा खा के बंदा मासा काम ही कह दिया करे उन्होंने करने लिए सिमी है कुछ फर्क अज हाँ मम्मी खाधी दवाई हूँ तो थोड़ा फर्क लगन दिया जे ना हो चल पवे फर्क हूँ न्याणे ट्यूशन वाले बेचारे किन्नी छुट्टियां हो गई उन्होंने बेचारे दियाँ आहो ये है हूँ तुम पता बुखार से कितने पढ़ाया भी नहीं जाता हूँ दो घंटे तो उन्होंने बिठा ही होंगे वा चल वे नहीं अज उदा थोड़ा फर्क लगन दिया वा तो जे हूँ तो कर ली नहीं फोन उन्होंने प्याजो अज चल ठीक है फिर फोन करके तो बुला ली उन्होंने अज बेचारे की पढ़ाई खराब हो रही है ये ना हो फिर कितने होर ट्यूशन लभ लैन वो हाँ कोई नहीं मम्मी जी मैं बुला लैनी अज फिर चल जे शरीर थोड़ा ठीक है तो फिर कर ली अज चंगा ठीक सिमी लियावा रोटी नहीं नहीं भाभी हाले तो मेरा जी नहीं करन दिया रोटी नू चल ठीक है जो जी करूँ ना मैं दस दी मैं लिया दांगी रोटी ठीक है तानू लिया दा मम्मी जी आहो लिया दे मैंने मैं उसे बाहर बैनी उसे लिया दी चलो ठीक है आ जा फिर चंगा आया मोटो जी ने रोटी खाने तो मना किया ओह मेरिया दो रोटियां घट बनन गियां पांच दिन हो गए इन पई मंजे ते मैं हुण कल्ली ने ठेका लिया काम करन दा ठीक तो हैगी है चंगी भली है जान के पई है ओह काम करे तो संदीप अजे इतने खलोती गई नहीं सोच की बोली जान रही है कुछ नहीं मम्मी जी चली मैं तो दीदी नूं वेखन ही ठीक हो जाण मैं कहा जल्दी जल्दी हेलो पानी मम्मी जी तो उठी नहीं सिमी अजे तक सिमी उठी आ नहाउण डई आ अच्छा उतर गया बुखार ओहदा हाँ जी तो उतरे आ तां ते उठ के नहाउण डई आ अच्छा ते मैं एक गल कहनी ही हाँ तुहानूं ते पता ही है मम्मी जी एक ते सिमी पहला ही मोटी आ तू तो इन्नी उम्र भी हो गई आ ओहदा रिश्ता हो जूगा कितें चंगी जगह मिल जू कोई मुंडा ओहनूं संदीप मुंडा लभण ते डए आ कोई हुण कितें संजोग होणगे तां ही लभूगा ना तो मम्मी जी सारा दिन तो पई रही मंजे तो उन्होंने काम करने नहीं कह दिया करो कि ना कि काम संदीप कर दी है तेरे नालो हूँ तेन बुखार चढ़ता रहा ता नहीं वो कर दी दह दह रोटियां खाती है मोटी होना होर उन्हें की होना वा हूँ चुप कर होर ना किसी कह दी दह दह रोटियां खाती है तू कि वेख्या हूँ दह दह रोटियां खाती ठीक है मम्मी जी तुम तो अपनी कुड़ी का पक्ष लैना आंदा उन्होंने ना कि कह दो भी सैर सूर कर लिया कर मैनू कही जाना बस आ काम कर ला वो काम कर ला वो काम करूगी तो मासा पतली हो जूगी संदीप सैर भी कर दी है रोटी पानी का भी अपना ख्याल रख दी है खाने का सारा कुछ कर दी है हूँ रब ने शरीर इदा का दिता तो की करे वो बेचारी ठीक है मैं तो वो भले की गल करन नहीं तुम तो वही बुरी लगती है भाभी रोटी बनी है हाँ रसोई च पई होनी है चलो मैं खा लैनी फिर पर सिमी रसोई च सिर्फ दो रोटियां वा तो तेरा दो रोटियां ना कि बना तेन तो 10-12 चाहिए खाने ली एवं ना भाभी मैंने हर वे मजाक करते रहा करो मैं पहला 10-12 रोटियां कदों खादिया ने चल ठीक है जा खा ला रोटी संदीप कोई तो मौका छड़ दिया कर उन्होंने मजाक करन दा एवं बेचारी दुखी होंगी रही है फिर मम्मी जी मैं की गलत क्या मोटी मोटी क्या होर कुछ क्या उन्होंने मैं संदीप हाँ जी मैं तेरे मामे का फोन आया है उन्होंने कुड़ी का विआह वा अच्छा चलो अपने सूट साट जो बनाने बना लियो दोवें जनियां मैं तो मम्मी जी सूट ले लाँगी कोई ना कोई तो सिमी का की करोगे उन्होंने तो टेंट ही खरीदना पैना संदीप ना करया कर इदा तू उन्होंने बार बार मजाक मजाक की मम्मी जी अच्छा
ਬਾਹਰ ਬੱਚੇ ਆ ਗਏ ਐਡਮਿਸ਼ਨ ਵਾਲੇ ਆ ਜਾ ਬਾਹਰ ਚਲੋ ਕੋਈ ਨਹੀਂ ਮੰਮੀ ਆ ਗਈ ਮੈਂ ਗੁੱਡ ਈਵਨਿੰਗ ਜੀ ਮੈਮ ਕਿੱਦਾਂ ਹੁਣ ਤੁਹਾਡਾ ਫੀਵਰ ਠੀਕ ਹਾਂ ਹਾਂ ਠੀਕ ਹੈ ਤੁਸੀਂ ਦੱਸੋ ਸਾਰਿਆਂ ਦਾ ਕੰਮ ਕੁੰਮ ਕਿੱਦਾਂ ਵਧੀਆ ਚੱਲਦੀ ਪੜ੍ਹਾਈ ਹਾਂਜੀ ਹਾਂਜੀ ਮੈਂ ਵਧੀਆ ਲਿਆਓ ਲਿਆਓ ਦੋ ਫਿਰ ਕਾਪੀ ਅੱਗੇ ਬੜੇ ਦਿਨ ਹੋ ਗਏ ਆ ਮਿਰਚਾਂ ਕੀ ਲਾਵਾਂ ਦੋ ਚਾਰ ਰਹਿ ਗਈਆਂ ਵਾ ਚੱਲ ਕੋਈ ਗੱਲ ਨਹੀਂ ਅੱਜ ਮੰਗਾਉਣੀ ਫਿਰ ਤਜਿੰਦਰ ਕਹਾਉਣਗੇ ਤੇ ਦਾਲ ਹੀ ਨਾ ਉੱਤੇ ਸਰ ਜਾ ਕਿਤੇ ਮਿਰਚਾਂ ਦਾ ਚੱਕਾ ਚ ਮੰਮੀ ਜੀ ਹਾਏ ਮੇਰਾ ਪੈਰ ਕੀ ਹੋ ਗਿਆ ਭਾਬੀ ਮਿਰਚਾਂ ਲੈ ਕੇ ਆਉਣੀ ਤੇ ਪਾਈਪ ਨਾਲ ਠੇਡਾ ਲੱਗ ਗਿਆ ਤੇ ਡਿੱਗ ਗਈ ਆ ਸੱਟ ਜ਼ਿਆਦਾ ਤਾਂ ਲੱਗੀ ਲੱਤ ਤੇ ਭਾਰ ਨਹੀਂ ਪੈਂਦਾ ਮੇਰੀ ਚੱਲ ਸਿਮੀ ਫੜ ਖਾ ਇਹਨੂੰ ਚਲੋ ਉੱਠੋ ਭਾਬੀ ਜੀ ਭਾਰ ਨਹੀਂ ਪੈਣਾ ਲੱਤ ਤੇ ਮੇਰੀ ਚਲੋ ਕੋਈ ਨੀ ਭਾਬੀ ਜੀ ਹਾਂਜੀ ਮੈਂ ਤਾਂ ਕਿਹਾ ਚੱਲ ਮਿਰਚਾਂ ਲੈ ਜਾਂਦੀ ਆ ਤੇ ਉਹ ਪਾਈਪ ਜੀ ਨਾਲ ਪੰਗਾ ਪੈ ਗਿਆ ਕੋਈ ਨੀ ਹੌਲੀ ਹੌਲੀ ਤੁਰੋ ਕੋਈ ਨੀ ਹੋ ਜਾਂਦੀ ਠੀਕ ਹਾਏ ਸੋਹਣੀ ਆ ਭਾਬੀ ਜੀਨ ਮੰਗਾਈ ਆ ਹਾਂ ਜੀਨ ਤੇ ਬੜੀ ਸੋਹਣੀ ਆ ਵਿਖਾਈ ਆ ਭਲਾ ਦੇਖ ਲਾ ਕੱਪੜਾ ਵੀ ਬੜਾ ਸੋਹਣਾ ਚੱਲ ਮੈਂ ਵੀ ਮੰਗਾਵਾਂਗੀ ਇਹਦੇ ਨਾਲ ਦੀ ਸਿੰਮੀ ਤੇਰਾ ਨਾਪ ਦੀ ਨਹੀਂ ਮਿਲਣੀ ਤੇਰਾ ਨਾਪ ਦੀ ਤਾਂ ਸਪੈਸ਼ਲ ਆਰਡਰ ਤੇ ਬਣਾਉਣੀ ਪੈਣੀ ਕੰਪਨੀ ਵਾਲਿਆਂ ਨੂੰ ਮੰਗਾਉਣੀ ਤੂੰ ਜੀਨ ਚਲੋ ਕੋਈ ਗੱਲ ਨਹੀਂ ਭਾਬੀ ਜੀ ਸਿੰਮੀ ਕੀ ਗੱਲ ਹੋਈ ਯਾਰ ਰੋਣ ਕਿਉਂ ਡਈ ਆ ਵੀਰੇ ਤੁਸੀਂ ਨਾ ਹੁਣ ਮੇਰਾ ਵਿਆਹ ਕਰ ਦਿਓ ਵਿਆਹ ਕਰ ਦਿਓ ਸਿੰਮੀ ਹੁਣ ਮੁੰਡਾ ਲੱਭਣ ਤੇ ਡਏ ਆ ਕੋਈ ਚੰਗਾ ਮੁੰਡਾ ਲੱਭੂਗਾ ਤੇ ਫਿਰ ਹੀ ਕਰਾਂਗੇ ਨਾ ਵੀਰੇ ਕੋਈ ਨਹੀਂ ਜਿੱਦਾਂ ਦਾ ਵੀ ਚੰਗਾ ਮਾੜਾ ਲੱਭਦਾ ਨਾ ਤੁਸੀਂ ਉੱਦਾਂ ਦੇ ਨਾਲ ਹੀ ਕਰਾ ਦਿਓ ਸਿੰਮੀ ਗੱਲ ਕੀ ਹੋਈ ਆ ਖੁੱਲ ਕੇ ਗੱਲ ਦੱਸ ਮੈਨੂੰ ਕੀ ਗੱਲ ਹੋਈ ਆ ਵੀਰੇ ਮੈਂ ਨਾ ਦੁਖੀ ਹੋ ਗਈ ਆ ਮੇਰੇ ਕੋਲ ਨੀ ਰੋਜ਼ ਰੋਜ਼ ਗੱਲਾਂ ਸੁਣੀਆਂ ਜਾਂਦੀਆਂ ਭਾਬੀ ਨਾ ਮੈਨੂੰ ਹਰ ਵੇਲੇ ਤਾਨੇ ਮਾਰਦੀ ਰਹਿੰਦੀ ਹੈ ਕਿ ਤੂੰ ਇੰਨੀਆਂ ਇੰਨੀਆਂ ਰੋਟੀਆਂ ਖਾਣੀ ਹੈ ਨਿੱਕੀਆਂ ਨਿੱਕੀਆਂ ਗੱਲਾਂ ਤੇ ਮੈਨੂੰ ਹਰ ਵਕਤ ਮੋਟੀ ਮੋਟੀ ਕਹਿੰਦੇ ਰਹਿੰਦੇ ਆ ਵੀਰੇ ਵਿੱਚ ਮੇਰਾ ਕੀ ਕਸੂਰ ਆ ਜੇ ਮੈਂ ਮੋਟੀ ਆ ਤੇ ਚੱਲ ਸਿੰਮੀ ਕੋਈ ਗੱਲ ਨਹੀਂ ਸਮਝਾਉਂਗਾ ਮੈਂ ਤੇਰੀ ਭਾਬੀ ਨੂੰ ਕਿੱਥੇ ਆ ਹੁਣ ਸੰਦੀਪ ਉਹ ਸੱਚ ਵੀਰੇ ਤੁਹਾਨੂੰ ਦੱਸਣਾ ਸੀ ਭਾਬੀ ਨਾ ਇੱਧਰੋਂ ਮਿਰਚਾਂ ਤੋੜਨ ਗਏ ਤੇ ਉਹਨਾਂ ਦੇ ਪੈਰ ਤੇ ਸੱਟ ਲੱਗ ਗਈ ਅੱਛਾ ਸੰਦੀਪ ਦੀ ਸੱਟ ਲੱਗ ਗਈ ਹੈ ਜ਼ਿਆਦਾ ਸੱਟ ਤੇ ਲੱਗੀ ਨਹੀਂ ਨਹੀਂ ਵੀਰੇ ਜ਼ਿਆਦਾ ਸੱਟ ਤੇ ਨਹੀਂ ਲੱਗੀ ਉੱਦਾਂ ਭਾਬੀ ਦੇ ਪੈਰ ਤੇ ਮੋਚ ਆ ਗਈ ਹੈ ਤੁਰਿਆ ਨਹੀਂ ਜਾਂਦਾ ਚੰਗੀ ਤਰ੍ਹਾਂ ਭਾਬੀ ਕੋਲੋਂ ਅੱਛਾ ਅੱਛਾ ਰੈਸਟ ਕਰਨ ਦੀ ਹੋਣੀ ਹੈ ਫਿਰ ਪਤਾ ਨਹੀਂ ਵੀਰੇ ਉੱਦਾਂ ਭਾਬੀ ਲੰਗੜਾ ਲੰਗੜਾ ਕੇ ਤੁਰਨ ਡੇ ਸੀ ਪਰ ਪਤਾ ਨਹੀਂ ਹੁਣ ਪੈਣਾ ਗਏ ਹੁਣ ਅੱਛਾ ਅੱਛਾ ਲੰਗੜਾ ਕੇ ਤੁਰਨ ਡਈ ਆ ਸੰਦੀਪ ਪਾਣੀ ਲਿਆਈ ਇੱਕ ਗਲਾਸ ਕੋਈ ਗੱਲ ਨਹੀਂ ਵੀਰੇ ਮੈਂ ਲਿਆ ਦਿੰਦੀ ਪਾਣੀ ਨਹੀਂ ਨਹੀਂ ਸਿੰਮੀ ਤੂੰ ਬੈਠ ਕੋਈ ਗੱਲ ਨਹੀਂ ਹੌਲੀ ਹੌਲੀ ਆਜੂਗੀ ਲੰਗੜਾ ਕੇ ਤੁਰਨ ਡਈ ਆ ਨਾ ਤੁਰਨ ਤੇ ਡਈ ਆ ਹੈਲੋ ਪਾਣੀ ਤੇ ਲੱਤ ਨੂੰ ਕੀ ਹੋ ਗਿਆ ਵਾ ਮਿਰਚਾਂ ਲੈਣ ਗਈ ਸੀ ਪਲਾਟ ਵਿੱਚ ਤੋ ਪਾਈਪ ਨਾਲ ਠੇਡਾ ਲੱਗ ਗਿਆ ਤੇ ਡਿੱਗ ਗਈ ਸੀ ਅੱਛਾ ਅੱਛਾ ਜ਼ਿਆਦਾ ਸੱਟ ਤਾਂ ਲੱਗੀ ਜੋ ਸੱਟ ਲੱਗੀ ਨਾ ਉਦੋਂ ਤਾਂ ਪੈਰ ਹੀ ਨਹੀਂ ਪੈਂਦਾ ਲੱਤ ਤੇ ਤਾਂ ਸਿੰਮੀ ਨੇ ਮਾਲਿਸ਼ ਕੀਤੀ ਹੈ ਤੇ ਹੁਣ ਫਰਕ ਆ ਥੋੜ੍ਹਾ ਅੱਗੇ ਨਾਲੋਂ ਅੱਛਾ ਅੱਛਾ
ਜਾ ਫਿਰ ਲੰਗੜੀਏ ਚਾਹ ਬਣਾ ਦੇ ਕੱਪ। ਤੁਸੀਂ ਨਾ ਤੁਹਾਨੂੰ ਤਮੀਜ਼ ਨਹੀਂ ਹੈਗੀ ਬੋਲਣ ਕਿੱਡਾ ਡਿਆ ਜੇ, ਨਾ ਤੁਹਾਨੂੰ ਪਤਾ ਵੀ ਸੱਟ ਲੱਗੀ ਮੇਰੇ ਪੈਰ 'ਤੇ ਅਤੇ ਫਿਰ ਮੈਨੂੰ ਕਹੀ ਜਾਂਦਾ ਚਾਹ ਬਣਾਉਣ ਲਈ। ਅਤੇ ਯਾਰ ਤੂੰ ਜਿੱਦਾਂ ਲੰਗੜਾ ਲੰਗੜਾ ਕੇ ਤੁਰਨ ਡੀ ਸੀ ਤਾਂ ਲੰਗੜੀ ਕਹਿਣਾ ਵਾ, ਹੋਰ ਕੀ ਕਹਿਣਾ ਮੈਂ? ਕੁਛ ਗਲਤ ਕਹਿਤਾ? ਤੇ ਸਹੀ ਵੀ ਕੀ ਕਹਿਤਾ ਵਾ, ਤੁਹਾਡੇ ਹਿਸਾਬ ਦੇ ਦੋ ਬੋਲ ਹੀ ਆ ਨਾ, ਸੁਣਨ ਵਾਲੇ ਨੂੰ ਪਤਾ ਕਿੰਨਾ ਬੁਰਾ ਲੱਗਦਾ ਵਾ, ਸੋਚਿਆ ਕਦੀ ਤੁਸੀਂ? ਹਾਂ ਸੁਣਨ ਵਾਲੇ ਨੂੰ ਦੁੱਖ ਲੱਗਦਾ ਹੈ ਨਾ, ਅਤੇ ਪਰ ਬੋਲਣ ਵਾਲੇ ਨੂੰ ਤਾਂ ਮਜ਼ਾ ਆਉਂਦਾ ਨਾ ਯਾਰ। ਮਹਾਂ ਮਹਾਂ ਤੂੰ ਲੰਗੜੀ ਹੋਈ ਆ ਅਤੇ ਮੈਨੂੰ ਹੁਣ ਕਹਿ ਕੇ ਮਜ਼ੇ 'ਤੇ ਲੈਣ ਦੇ। ਤੁਹਾਡੇ ਕਹਿਣ ਦਾ ਕੀ ਮਤਲਬ ਆ? ਮਤਲਬ ਮੇਰਾ ਸੰਦੀਪ ਸਿੱਧਾ ਹੀ ਆ, ਤੈਨੂੰ ਅੱਜ ਬੜਾ ਦੁੱਖ ਲੱਗਾ ਹੈ ਨਾ, ਤੈਨੂੰ ਲੰਗੜੀ ਕਹਿਤਾ ਅਤੇ ਅਜੇ ਕਿ ਤੂੰ ਕੱਲ੍ਹ ਪਰਸੋਂ ਨੂੰ ਠੀਕ ਵੀ ਹੋ ਜਾਣਾ ਆ। ਅਤੇ ਯਾਰ ਤੂੰ ਜਦੋਂ ਸਿੰਮੀ ਨੂੰ ਰੋਜ਼ ਰੋਜ਼ ਮੋਟੀ ਮੋਟੀ ਕਹਿੰਦੀ ਰਹਿੰਦੀ ਆ, ਉਹਨੂੰ ਹਮੇਸ਼ਾ ਟੌਂਟ ਮਾਰਦੀ ਰਹਿੰਦੀ ਆ, ਅਤੇ ਉਹਨੂੰ ਵੀ ਤਾਂ ਦੁੱਖ ਲੱਗਦਾ ਹੀ ਹੋਊਗਾ ਨਾ, ਇਹ ਨਹੀਂ ਸੋਚਿਆ ਕਦੀ? ਯਾਰ ਦੇਖ ਹੁਣ ਕੋਈ ਮਤਲਬ ਛੋਟੀ ਹਾਈਟ ਦਾ ਆ, ਕੋਈ ਮੋਟਾ ਆ, ਕੋਈ ਜ਼ਿਆਦਾ ਪਤਲਾ ਆ, ਇਹਦੇ ਵਿੱਚ ਉਹਦਾ ਵਿਚਾਰੇ ਦਾ ਕੀ ਕਸੂਰ ਆ? ਜਿਹੜੇ ਕੰਮ ਸਾਡੇ ਹੱਥ ਵਸ ਨੇ, ਮੰਨ ਲਾ ਕਿ ਉਹ ਕੰਮ ਨਹੀਂ ਕਰਦੀ, ਤੇਰੇ ਨਾਲ ਹੈਲਪ ਨਹੀਂ ਕਰਾਉਂਦੀ, ਉਹ ਗੱਲਾਂ 'ਤੇ ਤੂੰ ਕਹਿ, ਫਿਰ ਤੇਰਾ ਜਾਇਜ਼ ਕਹਿਣਾ ਬਣਦਾ ਵੀ ਆ। ਪਰ ਜਿਹਦੇ ਵਿੱਚ ਉਹਦਾ ਮੰਨ ਲਾ ਹੱਥ ਵਸ ਹੀ ਨਹੀਂ ਹੈਗਾ ਕੁਛ, ਉਹ 'ਤੇ ਥੋੜ੍ਹੀ ਤੈਨੂੰ ਇੱਦਾਂ ਕਹਿਣਾ ਚਾਹੀਦਾ ਆ। ਅੱਗੇ ਤੋਂ ਮੈਨੂੰ ਇਹ ਗੱਲ ਨਹੀਂ ਕਦੀ ਸੁਣਨੀ ਚਾਹੀਦੀ, ਠੀਕ ਆ? ਠੀਕ ਆ, ਮੈਂ ਅੱਗੇ ਤੋਂ ਕਦੀ ਨਹੀਂ ਕਹਾਂਗੀ ਸਿੰਮੀ ਨੂੰ ਕੁਝ ਵੀ। ਸੋਰੀ ਸਿੰਮੀ, ਮੈਂ ਤੈਨੂੰ ਜਾਣ ਕੇ ਕਹਿੰਦੀ ਰਹਿੰਦੀ ਸੀ, ਹੁਣ ਅੱਜ ਮੇਰੇ 'ਤੇ ਬੀਤੀ ਹੈ ਤਾਂ ਮੈਨੂੰ ਪਤਾ ਲੱਗਾ ਕਿੰਨਾ ਦੁੱਖ ਲੱਗਦਾ ਵਾ। ਕੋਈ ਗੱਲ ਨਹੀਂ ਭਾਬੀ ਜੀ, ਪਰ ਅੱਗੇ ਤੋਂ ਨਾ ਇੱਦਾਂ ਕਿਉਂ, ਕਿਉਂਕਿ ਸੁਣਨ ਵਾਲੇ ਨੂੰ ਬੜਾ ਬੁਰਾ ਲੱਗਦਾ ਹੈ। ਪਰ ਮੈਂ ਤਾਂ ਆਪ ਚਾਹੁੰਦੀ ਹਾਂ ਕਿ ਮੈਂ ਪਤਲੀ ਹੋਵਾਂ, ਪਰ ਮੇਰਾ ਕਿਹੜਾ ਇਹਦੇ 'ਚ ਵੱਸ ਚੱਲਦਾ ਹੈ। ਠੀਕ ਹੈ ਸੰਦੀਪ। ਹਾਂਜੀ, ਮੈਂ ਅੱਗੇ ਤੋਂ ਕਦੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ, ਅਤੇ ਨਾ ਹੀ ਸਿੰਮੀ ਨੂੰ ਕਦੀ ਕੁਝ ਕਹਾਂਗੀ ਇੱਦਾਂ ਦਾ। ਹਾਂ ਮੈਨੂੰ ਆ ਗਈ ਸਮਝ। ਅਤੇ ਇਹਦੀ ਦੱਸੋ ਦਵਾਈ ਲਿਆਉਣੀ ਹੈ ਕਿ ਨਹੀਂ? ਨਹੀਂ, ਸਪਰੇਅ ਕਰਤੀ ਨਾ, ਫਰਕ ਆ ਹੁਣ ਅੱਗੇ ਨਾਲੋਂ, ਤਾਂ ਹੋ ਸਕਦਾ ਰਾਤ ਤੱਕ ਠੀਕ ਹੋ ਜਾਏ। ਅੱਛਾ ਅੱਛਾ, ਚੱਲ ਠੀਕ ਆ ਫਿਰ, ਮੈਂ ਵੀ ਡਰੈਸ ਡਰੁੱਸ ਚੇਂਜ ਕਰ ਲਾਂ। ਹਾਂਜੀ।